सत श्री अकाल दोस्तों, मैं डॉक्टर अमरप्रीत सिंह सर्जिकल कंसल्टेंट बावन नर्सिंग होम तो थोड़े नाल फिर एक बार रूबरू हो रहा हाँ। जिमें कि असी पिछले भी कई सीरीज़ बनाईया भी इनफर्टिलिटी रीसेंट जी असी रिलीज़ की, उस तो बाद कई डिमांड होर बड़े टॉपिक्स के उपर से जिद एक बड़ा इंट्रस्टिंग टॉपिक सेगा लो टेस्टोस्टेरोन लैवल इन द बॉडी ऑफ अ मेल। दोस्तों यह बहुत ही इंट्रस्टिंग और बहुत ही इंपॉर्टेंट टॉपिक पाया जा रहा है, क्योंकि जदों दे असी इनफर्टिलिटी नू डील करनी शुरू की है सो साडा कुछ पेशेंट उस दे नाल मिलदा जुलदा भी शुरू हो गया है। उहदे विच फिर एज फैक्टर का कोई भी सिस्टम नहीं हुंदा, इन जनरल फिर वो एज स्टार्ट सानू 17-18 साल तो लैके 60 साल 65 साल दे हर एक किस्म का मेल आता है, जिहदे विच कि सानू लो टेस्टोस्टेरोन लैवल दे सारे लक्षण पाए जाते हैं। असी पेशेंट कई बार कई सैकेट्रिस्ट को फिर रहे होंगे, किसी मेडिकल डिजीज़ करके फिर रहे होंगे, पर किसी पासे भी कोई उन्हों का डायग्नोसिस किसी फिट नहीं हो रहा होंगे। वो सिंपली एक टेस्टोस्टेरोन लैवल के कारण ही बेचारे अपने आप को बीमार कर रखे हैं। हुण बड़ा ही असी आसान जिहा टॉपिक अज तुहानू एक्सप्लेन करन लगे हाँ भी जिहड़ा एक टेस्टोस्टेरोन लैवल है वो साडा एक मेल ड्राइव सिस्टम वाला हॉर्मोन है, जो कि किसी भी एज दे विच किसी भी कारण किसी नूं भी प्रॉब्लम करके वह घट सकता है, तो काफ़ी ज़्यादा उहदे लक्षण पाए जाते हैं। सो बंदा वह कई बार सैकेट्रिस्ट एज ए अपना सैकेट्रिस्ट वाला पेशेंट गिन लैंदा है, हार्ट वाला गिन लैंदा है, ऑर्थोपेडिक वाला कह दिंदा है तुहाडे विटामिन डी घट गई है या कुछ होर लक्षण आ गए हैं। सो उस चीज़ तो बचने लिए आप बेसिकली अज लो टेस्टोस्टेरोन लैवल किसनों हो सकता है वह आप अज तुहानू बेसिक गल्लां दसांगे। जे तुहानू उहदे अकॉर्डिंगली अपने आप दे उपर फिट रखदियां हन तां डेफिनेटली तुहानू एक लो टेस्टोस्टेरोन की प्रॉब्लम चल रही है, जिसनों के ट्रीट करना भी बड़ा ही आसान है। सो बेसिकली अज पहला लक्षण जिहदे विच असीं कहिंदे आ पेशेंट या मेल बंदे की जिहड़ी सैक्सुअल ड्राइव है वह काफ़ी घट जाती है। नॉर्मल बंदा जिहड़ा कि हर एक बंदे की एक इच्छा हुंदी है भी आई शुड बी अ वेरी गुड पार्टनर टू माई फ्रेंड और गर्लफ्रेंड वट एवर यू से, उहदे विच उह घटन करके भी मेरी हुण इच्छा नहीं रह गई हैगी, अगला बंदा यही सोच दिंदा भी शायद आपां हुण रिलेशनस पुराने हो गए हैं कुछ है, पर रीज़न ये नहीं हुंदा। वो बेसिकली वो टेस्टोस्टेरोन दा लैवल डाउन होने करके एक बंदे की जिहड़ी इच्छा हैगी है जिहड़ी सैक्सुअल ड्राइव है वह काफ़ी घट जाती है। सो ये कंप्लेंट तुहाडी वाइफ भी तुहाडे कोल साडे कोल आ जांदे ने, उहदा पार्टनर लैके आ जांदा है, डॉक्टर साहब ये तो बड़े एक्टिव हुंदे सीगे हुण मैं साल दो साल तो देख रही हैं पता नहीं मेरे च इंट्रस्ट घट गया है, पर बेसिकली रीज़न इंट्रस्ट घटन का नहीं हुंदा, उहदे विच एक टेस्टोस्टेरोन का लैवल ही घटिया हुंदा जिस करके कि यह प्रॉब्लम ज़्यादा आ रही हुंदी है। सैकेंडली हुंदा बंदे नूं थोड़ा इरेक्टाइल डिसफंक्शन हुंदा जिहदे विच उहनूं इरेक्शन करन च काफ़ी प्रॉब्लम लग जाती है, काफ़ी प्रॉब्लम लगती है, थोड़ी देर बाद उहनूं फिर इरेक्शन उहदी डाउन हो जाती है, वह फिर अपना ड्रग्स अपनियां सैल्फ मतलब मेडिकेशन ते चला जाता है, पर वो जिन्नी देर तक वो मेडिकेशन का असर रहता है एक दिन दो दिन पेशेंट ठीक है, दोबारा फिर पेशेंट उत्थे ही आ जाता है, रीज़न फिर दोबारा उहदा एक टेस्टोस्टेरोन का लैवल जिहड़ा हैगा वो डाउन होना ही हुंदा है, क्योंकि जिहड़ा टेस्टोस्टेरोन है साडा ब्रेन दे विच एक्ट करके उत्थे एक नाइट्रिक ऑक्साइड सबसटेंस नूं रिलीज़ करता है जिहड़ा साडा एक इरेक्टाइल पार्ट नूं बड़ा ही इंपॉर्टेंट है। सो जे टेस्टोस्टेरोन लैवल घटेगा तो साडा ऑटोमैटिकली नाइट्रिक ऑक्साइड बनना भी घटेगा, जिस करके कि किसी भी पॉसिबिलिटी जिहड़ी साडी इरेक्शन दी है वो नहीं हुंदी है। सो ये पेशेंट जिहड़े हुंदे हन होर बड़े कारण हुंदे हन ऑल्दो इरेक्टाइल डिसफंक्शन दे, पर एक आम बंदे दे विच जो कि एक हैल्दी है एक्टिव है सडन कंप्लेंट करना शुरू कर दे। सो असी उस पासे अज टॉपिक लैके चले हैं, अदरवाइज़ तो कोई शुगर का मरीज़ है, थायरॉयड का, बीपी का मरीज़ है, कोई हाइपर कोलेस्ट्रॉल हैगा, मतलब वो चीज़ा बहुत होंदिया ने जिदे विच असी अज टॉपिक डिस्कस नहीं कर रहे। सो असी बेसिकली अज टेस्टोस्टेरोन लैवल लो होण दे ही लक्षण तुहाडे नाल डिस्कस कर रहे हैं, जो कि तुसी अपने घर बैठे या अपनी डेली दी लाइफ दे विच अपने उपर प्रैक्टिस कर सकते हो और पहचान सकते हो। सो उस तो बाद हुंदियां हॉट फ्लशिज, जिवें कि एक लेडी जिन्हां दे कि मेंसिस बंद होने का टाइम आ जाता है तो पेशेंट दे विच हॉट फ्लशिज आने शुरू हो जाते हैं। सिमिलर साडे हॉट फ्लशिज एक बंदे दे विच भी आते हैं जिन्हों के लाल बबूला हो जाता है, कभी गुस्सा आ जाता है, कभी उन्होंने राती सुते सुते पसीना आ जाता है। सो जिहड़े मूड वेरिएशनस ने यह भी साडे टेस्टोस्टेरोन लैवल दे नाल ही हुंदे हैं, ना कि कोई बंदा कहिंदा जी अज मैं बहुत कम कर लिया अज मैं बहुत थक गया,
ਇਹ ਉਹ ਰੀਜ਼ਨ ਨਹੀਂ ਹੁੰਦਾ ਹੈ। ਅਗਲਾ ਟੋਪਿਕ ਸਾਡਾ ਚੌਥੇ ਨੰਬਰ 'ਤੇ ਅਸੀਂ ਜ਼ਿਆਦਾਤਰ ਦੇਖਦੇ ਹਾਂ, ਉਹਨਾਂ ਦੇ ਵਾਲ ਬੜੇ ਪਤਲੇ ਹੋਣੇ ਸ਼ੁਰੂ ਹੋ ਜਾਂਦੇ ਹਨ ਔਰ ਵਾਲ ਝੜਨੇ ਵੀ ਸ਼ੁਰੂ ਹੋ ਜਾਂਦੇ ਹਨ। ਹਰ ਇੱਕ ਬੰਦਾ ਉਹੀ ਹੈ ਵੀ ਮੈਨੂੰ ਸਟ੍ਰੈਸ ਬਹੁਤ ਹੈ ਜੀ, ਮੇਰਾ ਟਾਈਮ ਨਹੀਂ ਮੈਨੂੰ ਮਿਲਦਾ, ਆਪਣੇ ਖਾਣਾ ਨਹੀਂ ਮੈਨੂੰ ਅੱਛਾ ਲੱਗਦਾ, ਪਰ ਫਿਰ ਵੀ ਬੰਦੇ ਦੇ ਡਾਈਟ ਦੇ ਇੰਪਰੂਵਮੈਂਟ ਕਰਨ ਦੇ ਬਾਵਜੂਦ ਵੀ ਉਹਦੇ ਹੇਅਰ ਦੇ ਵਿੱਚ ਕੋਈ ਵੀ ਗਰੋਥ ਨਹੀਂ ਹੁੰਦੀ। ਜਿਹੜੇ ਵਾਲ ਨੇ ਉਹ ਦਿਨ ਬਾਏ ਦਿਨ ਪਤਲੇ ਔਰ ਝੜਦੇ ਜਾ ਰਹੇ ਹੁੰਦੇ ਹਨ। ਉਹ ਵੀ ਇੱਕ ਬੜਾ ਵੱਡਾ ਲੱਛਣ ਸਾਡਾ ਟੈਸਟੋਸਟੀਰੋਨ ਡੈਫੀਸ਼ੈਂਸੀ ਦਾ ਹੈਗਾ। ਫਿਫਥ ਆਪਣਾ ਜਾ ਕੇ ਟੋਪਿਕ ਆ ਜਾਂਦਾ ਜਿਹਦੇ ਵਿੱਚ ਅਸੀਂ ਫਟੀਕ ਕਹਿੰਦੇ ਹਾਂ। ਫਟੀਕ ਮੀਨਸ ਵੀ ਬੰਦਾ ਵੈਸੇ ਬਿਨਾਂ ਕਿਸੇ ਕਾਰਨ ਤੋਂ ਹੀ ਥੱਕਿਆ ਰਹਿੰਦਾ ਹੈ। ਬੰਦਾ ਕਿਸੇ ਦੇ ਨਾਲ ਬਹੁਤਾ ਐਂਟਰਟੇਨ ਕਰਕੇ, ਕੋਈ ਫਰੈਂਡਸ ਆਉਂਦੇ ਨੇ, ਕੁਛ ਆਉਂਦੇ, ਉਹਦੇ 'ਚ ਚੁੱਪਚਾਪ ਬੈਠਾ, ਆਪਣੀ ਧੁੰਨ ਦੇ ਵਿੱਚ ਬੈਠਾ ਰਹਿੰਦਾ ਹੈ, ਕਿਉਂਕਿ ਉਹ ਮੈਂਟਲੀ ਬੜਾ ਥੱਕਿਆ ਹੁੰਦਾ ਹੈ। ਚਾਹੇ ਉਹਨੇ ਕੋਈ ਬਹੁਤਾ ਦਿਨ ਦਾ ਕੰਮ ਕੀਤਾ ਚਾਹੇ ਨਹੀਂ ਕੀਤਾ, ਪਰ ਉਹ ਹਮੇਸ਼ਾ ਆਪਣੇ ਆਪ ਨੂੰ ਫਟੀਗ ਹੀ ਸਮਝਦਾ ਹੈ। ਕਹਿੰਦਾ ਜੀ ਮੈਂ ਇੰਜੈਕਸ਼ਨ ਵੀ ਲਵਾ ਲਏ ਤਾਕਤ ਦੇ, ਮੈਂ ਗੋਲੀਆਂ ਵੀ ਖਾ ਲਈਆਂ, ਪਰ ਮੇਰੇ 'ਚ ਕੋਈ ਇੰਪਰੂਵਮੈਂਟ ਨਹੀਂ ਆਉਂਦੀ। ਮੈਂ ਜਿੰਨੇ ਦਿਨ ਗੋਲੀ ਖਾਂਦਾ ਮੈਨੂੰ ਇੱਕ ਦਿਨ ਘੰਟਾ 2 ਘੰਟੇ ਆਰਾਮ ਮਿਲਦਾ ਹੈ। ਸੋ ਇਹ ਵੀ ਇੱਕ ਬਹੁਤ ਵੱਡਾ ਲੱਛਣ ਸਾਡਾ ਲੋਅ ਟੈਸਟੋਸਟੀਰੋਨ ਲੈਵਲ ਦਾ ਹੈ। ਸੋ ਤੋ ਅਗਲਾ ਪਾਰਟ ਹੈਗਾ ਜਿਹੜਾ ਕਿ ਬਾਡੀ ਦਾ ਮਸਲ ਮਾਸ, ਜਿਉਂ ਜਿਉਂ ਬੰਦੇ ਦੀ ਏਜ ਗਰੋ ਹੁੰਦੀ ਹੈ ਬੰਦਾ ਸੋਚਦਾ ਵੀ ਸ਼ਾਇਦ ਮੈਂ ਬੁਢਾਪੇ 'ਚ ਚਲਾ ਗਿਆ ਹਾਂ, ਜਿਹੜਾ ਮੇਰਾ ਬਾਡੀ ਦਾ ਮਸਲ ਹੈਗਾ ਉਹ ਹੁਣ ਦਿਨ ਬਾਏ ਦਿਨ ਵੀਕ ਆਟੋਮੈਟਿਕਲੀ ਕੁਦਰਤ ਵੱਲੋਂ ਹੋ ਰਿਹਾ ਹੈ। ਪਰ ਇਹ ਗੱਲ ਫੇਰ ਨਹੀਂ ਹੁੰਦੀ, ਬੇਸਿਕਲੀ ਉਹਦਾ ਟੈਸਟੋਸਟੀਰੋਨ ਲੈਵਲ ਲੋਅ ਹੋ ਰਿਹਾ ਹੁੰਦਾ, ਜਿਸ ਕਰਕੇ ਕਿ ਨਵਾਂ ਮਸਲ ਮਾਸ ਉਹਦਾ ਬਾਡੀ 'ਚ ਬਣ ਹੀ ਨਹੀਂ ਰਿਹਾ ਹੁੰਦਾ। ਆਪਾਂ ਕਈ ਵਾਰੀ ਆਪਣੇ ਫਰੈਂਡਸ ਨੂੰ ਕਾਫੀ ਲੇਟ ਮਿਲਦੇ ਹਾਂ ਜਾਂ ਦੇਰ ਬਾਅਦ ਮਿਲਦੇ ਹਾਂ ਤਾਂ ਅਸੀਂ ਦੇਖਦੇ ਹਾਂ ਬੰਦੇ ਦੇ ਬੜੀ ਇੱਕ ਲੀਨ ਥਿਨ ਬਾਡੀ ਬਣੀ ਹੁੰਦੀ ਹੈ। ਆਪਾਂ ਸੋਚਦੇ ਹਾਂ ਪਤਾ ਨਹੀਂ ਅਗਲਾ ਡਾਈਟਿੰਗ ਕਰ ਰਿਹਾ ਹੈ, ਕਿਉਂਕਿ ਅੱਜ ਕੱਲ੍ਹ ਹਰ ਇੱਕ ਦਾ ਪੇਟ ਵਧਿਆ ਹੁੰਦਾ। ਅਗਲਾ ਕਹਿੰਦਾ ਵੀ ਮੈਂ ਤਾਂ ਕੁਛ ਨਹੀਂ ਕੀਤਾ, ਪਤਾ ਨਹੀਂ ਯਾਰ ਇਹ ਆਪਣੇ ਆਪ ਹੀ ਘੱਟ ਗਿਆ ਹੈ, ਮੈਂ ਤਾਂ ਸਾਰਾ ਕੁਛ ਖਾ ਰਿਹਾ ਹਾਂ। ਰੀਜ਼ਨ ਬੇਸਿਕਲੀ ਉਹਦਾ ਵੀ ਟੈਸਟੋਸਟੀਰੋਨ ਲੈਵਲ ਬਾਡੀ 'ਚ ਲੋਅ ਹੋਣ ਦਾ ਹੀ ਹੈ, ਕਿਉਂਕਿ ਉਹਦੇ 'ਚ ਜਿਹੜਾ ਮਸਲ ਹੈਗਾ ਆਪਣੇ ਆਪ ਨੂੰ ਉਹ ਬਿਲਡ ਅਪ ਨਹੀਂ ਕਰ ਪਾ ਰਿਹਾ ਹੁੰਦਾ। ਸੋ ਬੰਦੇ ਦਾ ਜਿਹੜਾ ਇੱਕ ਬਾਡੀ ਫੈਟ ਹੈਗਾ ਉਹ ਇਨਕਰੀਜ਼ ਹੋ ਜਾਂਦਾ ਹੈ, ਮਸਲ ਮਾਸ ਉਹਦਾ ਡਿਕਰੀਜ਼ ਹੋ ਜਾਂਦਾ ਹੈ। ਉਸ ਤੋਂ ਬਾਅਦ ਫਿਰ ਉਹੀ ਪਰਸਨ ਜਿਹੜਾ ਕਿ ਬੜਾ ਅੱਛਾ ਤੁਹਾਡੇ ਨਾਲ ਖੇਡਦਾ ਹੁੰਦਾ ਸੀਗਾ, ਸਭ ਕੁਛ ਬੈਠਦਾ ਉੱਠਦਾ ਹੁੰਦਾ ਸੀਗਾ, ਉਹਦੇ ਵਿੱਚ ਮੂਡ ਵੇਰੀਏਸ਼ਨਸ ਆਉਣੀਆਂ ਸ਼ੁਰੂ ਹੋ ਜਾਂਦੀਆਂ, ਜਿਸ 'ਤੇ ਕਿ ਫੈਮਲੀ ਵੀ ਸਾਨੂੰ ਕਾਫੀ ਕੰਪਲੇਂਟ ਕਰਦੀ ਹੈ ਵੀ ਇਹਦਾ ਤਾਂ 2 ਮਿੰਟ ਬਾਅਦ ਪਤਾ ਨਹੀਂ ਚੱਲਦਾ ਵੀ ਹੱਸ ਰਿਹਾ ਹੁੰਦਾ ਅਤੇ 2 ਮਿੰਟ ਬਾਅਦ ਸਾਡੇ ਨਾਲ ਲੜਨ ਲੱਗ ਜਾਂਦਾ ਹੁੰਦਾ ਹੈ। ਬੰਦੇ ਦੀ ਇੱਕ ਟੋਲਰੈਂਸ ਪਾਵਰ ਜਿਹੜੀ ਹੈਗੀ ਹੈ ਉਹ ਬਹੁਤ ਜ਼ਿਆਦਾ ਘਟੀ ਹੋਈ ਹੁੰਦੀ ਹੈ। ਸੋ ਫਾਈਨਲੀ ਉਸ ਤੋਂ ਬਾਅਦ ਹੈ ਮੈਮਰੀ ਇਫੈਕਟਿਡ, ਕਿਉਂਕਿ ਜਿਹੜਾ ਵੀ ਪੇਸ਼ੈਂਟ ਆਉਂਦਾ ਵੀ ਮੈਨੂੰ ਤਾਂ ਹੁਣ ਨਾ ਜੋ ਕੁਛ ਮੈਂ ਗੱਲ ਕਰਦਾ, ਮੈਂ ਕੰਮ ਕਰਦਾ, ਮੈਂ ਘਰੋਂ ਨਿਕਲਦਾ, ਮੈਂ ਚੀਜ਼ ਭੁੱਲ ਜਾਂਦਾ ਜੀ, ਮੈਂ ਚੀਜ਼ ਚਾਬੀ ਕਿੱਥੇ ਰੱਖੀ ਮੈਂ ਉਹ ਭੁੱਲ ਜਾਂਦਾ। ਸੋ ਬੇਸਿਕਲੀ ਇਹ ਸਾਡੀਆਂ ਇਹ ਮਿਕਸਅਪ ਚੀਜ਼ਾਂ ਸਾਨੂੰ ਸੈਕਟਰੀ ਵਾਲੇ ਪਾਸੇ ਲੈ ਜਾਂਦੀਆਂ ਨੇ ਵੀ ਤੇਰੇ ਦਿਮਾਗ 'ਚ ਕੋਈ ਫਰਕ ਪੈ ਗਿਆ, ਸਾਨੂੰ ਸਾਡੇ ਫਰੈਂਡਸ ਵੀ ਟੌਂਟ ਕਰਨਾ ਸ਼ੁਰੂ ਕਰ ਦਿੰਦੇ ਹਨ। ਸੋ ਅਗੇਨ ਬੰਦੇ ਨੂੰ ਉਸ ਪਾਸੇ ਧਿਆਨ ਦੇਣਾ ਚਾਹੀਦਾ ਹੈ ਜੇ ਉਹਨੂੰ ਇਹ ਚੀਜ਼ਾਂ ਨੋਟ ਹੋ ਰਹੀਆਂ ਹਨ ਔਰ ਦਿਨ ਬਾਏ ਦਿਨ ਇਨਕਰੀਜ਼ ਹੋ ਰਹੀਆਂ ਹਨ। ਸੋ ਇਹ ਇੱਕ ਬਹੁਤ ਵੱਡਾ ਟੈਸਟੋਸਟੀਰੋਨ ਲੈਵਲ ਦਾ ਲੋਅ ਹੋਣ ਦਾ ਕਾਰਨ ਹੋ ਸਕਦਾ ਹੈ। ਸੋ ਫਾਈਨਲ ਅਗੇਨ ਜਿਹੜੀ ਇਹ ਦੂਸਰਾ ਸਾਡਾ ਆਪਣਾ ਪਰਸਨਲ ਲੈਵਲ 'ਤੇ ਜਿਹਨੂੰ ਅਸੀਂ ਪੀਨਸ ਕਹਿੰਦੇ ਹਾਂ ਜਾਂ ਟੈਸਟੀਕਲਸ ਕਹਿੰਦੇ ਹਾਂ, ਉਹਦੇ ਵਿੱਚ ਵੀ ਸਾਨੂੰ ਸ਼ਰਿੰਕੇਜ ਫੀਲ ਹੋਣੀ ਸ਼ੁਰੂ ਹੋ ਜਾਂਦੀ ਹੈ, ਜਿਹੜਾ ਕਿ ਬੰਦਾ ਆਪਣੇ ਆਪ ਨੂੰ ਖੁਦ ਹੀ ਜਦੋਂ ਆਪਣਾ ਇਸ਼ਨਾਨ ਕਰਦਾ ਹੈ ਉਹ ਆਪਣੇ ਆਪ ਨੂੰ ਇਹ ਚੀਜ਼ਾਂ ਨੂੰ ਪਹਿਚਾਣ ਸਕਦਾ ਹੈ। ਔਰ ਜਿਹੜਾ ਸਭ ਤੋਂ ਅੱਛਾ ਔਰ ਈਜ਼ੀ ਬੰਦੇ ਨੂੰ ਡਾਇਗਨੋਸ ਕਰਨਾ ਇਹ ਆਪਣੇ ਉੱਪਰ ਕਰਨਾ, ਪੇਸ਼ੈਂਟ ਦਾ ਜਿਹੜਾ ਰੰਗ ਹੈ ਨਾ ਉਹ ਪੀਲਾ ਪੈਣਾ ਸ਼ੁਰੂ ਹੋ ਜਾਂਦਾ ਹੈ, ਜਿਸ ਨੂੰ ਅਸੀਂ ਕਹਿੰਦੇ ਹਾਂ ਵੀ ਤੇਰਾ HB ਤੈਰ ਬਹੁਤ ਜ਼ਿਆਦਾ ਘੱਟ ਗਿਆ ਲੱਗਦਾ ਹੈ। ਸੋ ਦੇਖੋ ਇਹਦੇ ਵਿੱਚ ਬੜੀ ਬੇਸਿਕ ਵੇਰੀਏਸ਼ਨਸ ਦੇ ਨਾਲ, ਜਿਹਦੇ ਵਿੱਚ ਆਪਾਂ ਕਦੀ ਕਿਸੇ ਡਾਕਟਰ ਕੋਲ ਚਲੇ ਜਾਂਦੇ ਹਾਂ, ਚਾਹੇ ਉਹ ਸੈਕਟਰਿਸਟ ਹੈਗਾ, ਚਾਹੇ ਉਹ ਮੈਡੀਕਲ ਵਾਲਾ ਹੈਗਾ, ਉਹ ਹਾਰਟ ਵਾਲਾ ਹੈਗਾ, ਚਾਹੇ ਉਹ ਹੱਡੀਆਂ ਵਾਲਾ ਹੈਗਾ, ਪਰ ਉਸ ਤੋਂ ਪਹਿਲਾਂ ਆਪਣੇ ਮਨ ਦੇ ਵਿੱਚ ਇਹ ਗੱਲਾਂ ਜ਼ਰੂਰ ਚੈੱਕ ਕਰਨੀਆਂ ਚਾਹੀਦੀਆਂ ਵੀ ਮੇਰਾ ਜੋ ਇਹ ਲੱਛਣ ਆ ਰਹੇ ਨੇ ਕਿਧਰੇ ਮੇਰੇ ਬਾਡੀ ਦਾ ਟੈਸਟੋਸਟੀਰੋਨ ਲੈਵਲ ਤਾਂ ਨਹੀਂ ਲੋਅ ਹੋ ਰਿਹਾ। ਪਰ ਫਿਰ ਵੀ ਇਹ ਤੁਹਾਨੂੰ ਬੇਸਿਕ ਗੱਲਾਂ ਮੈਂ ਦੱਸਦੀ ਹਾਂ, ਜੋ ਇਹ ਸਾਰੀਆਂ ਦੀ ਸਾਰੀਆਂ ਤੁਹਾਡੀਆਂ ਟੈਸਟੋਸਟੀਰੋਨ ਲੈਵਲ ਲੋਅ ਦੀਆਂ ਹਨ, ਪਰ ਅਲਟੀਮੇਟਲੀ ਫਾਈਨਲ ਟੈਸਟ ਤੁਹਾਡਾ ਬਲੱਡ ਦੀ ਰਿਪੋਰਟ ਦੇ ਉੱਪਰ ਹੀ ਡਿਪੈਂਡ ਕਰਦਾ ਹੈ। ਕਿਉਂਕਿ ਜੇ ਅਸੀਂ ਕਰਕੇ ਸਿੱਧਾ ਆਪਣਾ ਕਹਿ ਕੇ ਵੀ ਕੈਮਿਸਟ ਨੂੰ ਜੇ ਕੇ ਮੈਨੂੰ ਟੈਸਟੋਸਟੀਰੋਨ ਦੇ ਦਿਉ, ਫਲਾਣਾ ਦੇ ਦਿਉ, ਉਹ ਸਾਨੂੰ ਬੜਾ ਹਾਰਮਫੁਲ ਹੋ ਸਕਦਾ ਹੈ। ਪਰ ਇਹ ਬੇਸਿਕ ਲੱਛਣ ਤੁਹਾਨੂੰ ਤਾਂ ਪਛਾਣਨੇ ਜ਼ਰੂਰੀ ਹਨ, ਕਿਉਂਕਿ ਤੁਸੀਂ ਇੱਕ ਬਹੁਤ ਵੱਡੇ ਕਿਸੇ ਕੈਟਾਸਟ੍ਰੋਫ ਤੋਂ ਬਚ ਸਕਦੇ ਹੋ, ਕਿਸੇ ਬਹੁਤ ਲੌਂਗ ਮੈਡੀਕੇਸ਼ਨ ਤੋਂ ਬਚ ਸਕਦੇ ਹੋ। ਗਲਤੀ ਕਿਸੇ 'ਤੇ ਨਹੀਂ ਹੁੰਦੀ, ਕਿਉਂਕਿ ਇੱਕ ਬੇਸਿਕ ਕੁਦਰਤ ਵੱਲੋਂ ਬਣਾਇਆ ਗਿਆ ਹਾਰਮੋਨ ਹੈ, ਜਿਹੜਾ ਕਿ ਆਟੋਮੈਟਿਕਲੀ ਗ੍ਰੈਜੂਅਲੀ ਜਿੱਥੇ ਤਿੱਥੇ 'ਤੇ ਆਪਾਂ ਨਹੀਂ ਯੂਜ਼ ਕਰ ਰਹੇ ਜਿਸ ਚੀਜ਼ ਨੂੰ, ਉਹਨੇ ਘਟਣਾ ਹੀ ਹੈ। ਪਰ ਜੇ ਉਹ ਘੱਟ ਜਾਂਦਾ ਹੈ ਤਾਂ ਬੰਦੇ ਦਾ ਬੁਢਾਪਾ ਵੀ ਜਲਦੀ ਆ ਜਾਂਦਾ ਹੈ, ਔਰ ਬਾਕੀ ਜਿਹੜੇ ਤੁਹਾਨੂੰ 10 ਜਾਂ 11 ਲੱਛਣ ਤੁਹਾਨੂੰ ਦੱਸੇ ਹਨ ਉਹ ਤੁਹਾਡੇ ਬਹੁਤ ਹੀ ਤੁਹਾਡੇ ਉੱਪਰ ਹਾਵੀ ਹੋ ਜਾਂਦੇ ਹਨ ਔਰ ਸਾਡਾ ਬਹੁਤ ਵੱਡਾ ਨੁਕਸਾਨ ਕਰ ਦਿੰਦੇ ਹਨ। ਹੁਣ ਬੇਸਿਕਲੀ ਅਜੇ ਤਾਂ ਟੋਪਿਕ ਅੱਜ ਦਾ ਸਾਡਾ ਇੱਥੇ ਹੀ ਸੀਗਾ, ਪਰ ਇਹਦੇ ਵਿੱਚ ਇੱਕ ਛੋਟਾ ਜਿਹਾ ਨੁਸਖਾ ਹੈ ਵੀ ਇਨ ਕੇਸ ਤੁਹਾਡਾ ਜ਼ਿਆਦਾ ਸਿਸਟਮ, ਜੇ ਤੁਸੀਂ ਅਜੇ ਟੈਸਟ ਨਹੀਂ ਕਰਾ ਪਾ ਰਹੇ
ਤਾਂ ਜੇ ਤੁਸੀਂ ਹਰਾ ਪਿਆਜ਼ ਖਾਂਦੇ ਹੋ ਤਾਂ ਤੁਹਾਡਾ ਹਰਾ ਪਿਆਜ਼ ਤੁਹਾਡੇ ਟੈਸਟੋਸਟੀਰੋਨ ਲੈਵਲ ਵਧਾਉਣ ਨੂੰ ਬਹੁਤ ਹੀ ਇੰਪੋਰਟੈਂਟ ਹੈ। ਆਪਣੇ ਖਾਣੇ ਦੇ ਵਿੱਚ ਆਪਣੇ ਹਰੇ ਪਿਆਜ਼ ਦੀ ਮਾਤਰਾ ਜਿੰਨੀ ਤੁਸੀਂ ਵਧਾ ਸਕੋਗੇ ਉਨਾ ਜਲਦੀ ਤੁਹਾਡਾ ਟੈਸਟੋਸਟੀਰੋਨ ਜਿਹੜਾ ਲੈਵਲ ਹੈਗਾ ਤੁਸੀਂ ਉਹਨੂੰ ਵਾਪਸ ਮੇਨਟੇਨ ਕਰ ਸਕਦੇ ਹੋ ਔਰ ਲੌਂਗ ਟਾਈਮ ਤੱਕ ਹੀ ਮੇਨਟੇਨ ਕਰ ਸਕਦੇ ਹੋ। ਹੋਰ ਬੜੀਆਂ ਡਰੱਗਸ ਹੁੰਦੀਆਂ ਨੇ ਪਰ ਆਪਾਂ ਡਰੱਗਸ ਦੇ ਵਿੱਚ ਅਜੇ ਨਹੀਂ ਪੈਣਾ ਕਿਉਂਕਿ ਉਹਨਾਂ ਦੇ ਸਾਈਡ ਇਫੈਕਟਸ ਵੀ ਹੁੰਦੇ ਹਨ। ਸੋ ਦੋਸਤੋ ਬੇਸਿਕਲੀ ਲੋ ਟੈਸਟੋਸਟੀਰੋਨ ਲੈਵਲ ਬਹੁਤ ਹੀ ਇੰਪੋਰਟੈਂਟ ਇੱਕ ਸਾਡੇ ਲਈ ਟੌਪਿਕ ਸੀ। ਸਾਨੂੰ ਰੋਜ਼ ਦੇ ਮਰਰਾ ਦੇ ਵਿੱਚ ਸਾਨੂੰ ਡੀਲਿੰਗ ਦੇ ਵਿੱਚ ਜਦੋਂ ਮੈਂ ਇਨਫਰਟੀਲਿਟੀ ਮੈਨੇਜਮੈਂਟ ਦੇ ਵਿੱਚੋਂ ਜਾਂ ਇਸ ਟੌਪਿਕ ਦੇ ਵਿੱਚ ਅਸੀਂ ਪੈ ਗਏ ਉਹਦੇ ਅਕੋਰਡਿੰਗਲੀ ਸਾਨੂੰ ਪੇਸ਼ੈਂਟਸ ਆਉਣੇ ਸ਼ੁਰੂ ਹੋ ਗਏ। ਫਿਰ ਸਾਨੂੰ ਸਟੱਡੀ ਕਰ ਕਰਕੇ ਉਹਨਾਂ ਦੇ ਵਿੱਚ ਸਾਰੇ ਟੌਪਿਕਸ ਦੇ ਇਕੱਠੇ ਕਰਕੇ ਅਸੀਂ ਉਹਨਾਂ ਦੇ ਲੱਛਣ ਮੈਨੀਫੈਸਟੇਸ਼ਨਸ ਦੇ ਵਿੱਚੋਂ ਨੋਟ ਕਰ ਕਰਕੇ ਲੱਛਣ ਪਾਏ ਗਏ। ਸੋ ਪੇਸ਼ੈਂਟਸ ਨੂੰ ਜਿਹਨੂੰ ਅਸੀਂ ਹੁਣ ਗਾਈਡ ਕੀਤਾ ਪੇਸ਼ੈਂਟਸ ਬਹੁਤ ਖੁਸ਼ ਹਨ। ਅਸੀਂ ਵੀ ਚਾਹੁੰਦੇ ਹਾਂ ਵੀ ਤੁਸੀਂ ਵੀ ਆਪਣੇ ਛੋਟੇ ਜਿਹੇ ਬਿਨਾਂ ਕਿਸੇ ਖਰਚੇ ਤੋਂ ਘਰ ਬੈਠੇ ਹੀ ਆਪਣੇ ਆਪ ਨੂੰ ਡਾਇਗਨੋਸ ਕਰੋ ਔਰ ਆਪਣੇ ਆਪ ਨੂੰ ਇੰਪਰੂਵਮੈਂਟ 'ਚ ਲਓ। ਬਾਕੀ ਦੋਸਤੋ ਜੇ ਤੁਹਾਨੂੰ ਇਹ ਗੱਲ ਅੱਛੀ ਲੱਗਦੀ ਹੈ ਤਾਂ ਸਾਡਾ ਇਹ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ ਔਰ ਲਾਈਕ ਕਰੋ। ਥੈਂਕ ਯੂ।